ਸਾ ਸਹੀ ਉਹ ਨਕਸ਼ਾ ਮੋਟਾ ਸੂਟ ਇੱਕ ਲੈ ਦੇ ਤੇ ਇਹ ਤੋਂ ਬਸ ਬੱਖੇ ਅਤੇ ਪੈਰ ਲਾ ਕੇ ਫਿਰ ਕਰਾ ਲਾ ਉਹ ਹਾਲਾਤ ਉੱਠਦੇ ਸੀ ਇਹ ਉਹ ਕਾਰੋਬਾਰ ਕਰਦੇ ਨੇ ਦਾਰੂ ਗਣਦੇ ਨੇ ਦਿਨੇ ਵੀ ਰਾਤ ਨੂੰ ਵੀ ਰਾਤੀ ਦੇਣ ਜਾਂਦੇ ਨੇ ਦਿਨੇ ਕੱਢ ਲਈ ਤੇ ਦਾਰੂ ਆਂ ਦਿਨ ਕੱਢ ਦਾਰੂ ਮੈਂ ਨਾਲ ਨਹੀਂ ਆਂਦਾ ਸਕੁੱਟਾ ਨਾਲ ਘਰੋਂ ਬਾਹਰ ਨਿਕਲੀ ਇੱਕ ਦੂਜੇ ਨਾਲ ਦੇ ਰਿਸ਼ਤੇਦਾਰਾਂ ਦੇ ਘਰੇ ਗਈ ਉੱਥੋਂ ਤਰੋ ਕੇ ਘਰੇ ਲਿਆ ਆਂਦਾ ਗੱਲ ਕੋਈ ਨਹੀਂ ਬਸ ਸਮੀਰ ਸਾਹ ਸੀਗੀ ਮੈਂ ਕਿਸੇ ਮੋਟਾ ਸੂਟ ਇੱਕ ਲੈ ਦੇ ਤੇ ਇਹ ਤੋਂ ਬਸ ਬੱਖੇ ਅਤੇ ਪੈਣ ਲੱਗ ਪਈ ਮੇਰੇ ਘਰਾਂ ਵਾਲਾ ਕੁੱਟਾ ਮਾਰਨ ਰਾਤ ਨੂੰ ਦਿਨ ਨੂੰ ਵੀ ਤਰੋਈ ਫਿਰ ਅੰਦਰ ਬੂਹਾ ਲਾਤ ਕੁੱਟਦੇ ਸੀ ਤੇ ਦਾਰੂ ਆਂਦੇ ਨੇ ਕੱਢ ਦਾਰੂ ਮੈਨੂੰ ਵੱਲ ਨਹੀਂ ਆਉਂਦਾ ਸੀ ਕੁੱਟਦਾ ਮਾਰਦਾ ਸੀ ਦਾਰੂ ਦਾ ਕੰਮ ਵੀ ਕਰਦੇ ਨੇ ਤੇ ਮੰਗ ਮੰਗਦੇ ਮੋਟਰਸਾਈਕਲ ਦਿਓ ਤੇ ਡੈਡੀ ਗਰੀਬ ਹੈਗਾ ਜਿਹੜਾ ਦਾਜ ਹੈਗਾ ਅਸੀਂ ਦੇ ਦਿੱਤਾ ਤੇ ਦਾਜ ਮੰਗਦੇ ਨੇ ਸਾਨੂੰ ਦਾਜ ਦਿਓ ਦਾਜ ਲੈਂਦੇ ਇੱਥੇ ਬਸ ਕੁੱਟਣ ਮਾਰ ਲਾ ਕੇ ਦਰੂਹੀ ਫਿਰੇ ਨੇ ਅੰਦਰ ਮਾਰਨ ਰਾਤ ਨੂੰ ਮਾਰਨ ਸਵੇਰ ਨੂੰ ਵੀ ਦੋ ਵਜੇ ਤੁਹਾਡੀ ਮਾਰੀ ਗਏ ਨੇ ਦਾਰੂ ਮਾਲ ਮਲ ਦਾਰੂ ਵੀ ਕੱਢਦੇ ਨੇ ਦਾਰੂ ਕੱਢ ਮੈਨੂੰ ਵੱਲ ਨਹੀਂ ਆਉਂਦਾ ਦਾਰੂ ਕੱਢਣ ਦਾਰੂ ਕਢਾਉਂਦੇ ਨੇ ਸਾਡੀ ਜੀ ਗੁੜੀਆਂ ਨੂੰ ਮਤਲਬ ਮਾਰਕਟਾਂ ਹੀ ਝਗੜਾ ਕੀਤਾ ਘਰ ਵਿੱਚ ਘਰੇਲੂ ਬਹੁਤ ਜ਼ਿਆਦਾ ਇਹਦੇ ਨਾਲ ਸਾਜਿਸ਼ ਹੋਈ ਹੈ ਅਸੀਂ ਗੁੜੀਆਂ ਨੂੰ ਸਾਰਾ ਚੈੱਕ ਮੈਚ ਕਰਵਾਇਆ ਸਾਰੀ ਆ ਕੰਡ ਦਰਦ ਆ ਜੋੜ ਦਰਦ ਮੋਢਿਆਂ ਦੇ ਬਹੁਤ ਜ਼ਿਆਦਾ ਇਹਦੀ ਤਬੀਅਤ ਡਾਊਨ ਨਾ ਰੋਟੀ ਖਾਂਦੇ ਨਾ ਕੁਛ ਪੀਂਦੇ ਖਾਂਦੇ ਵਜ੍ਹਾ ਮਾਰਨ ਦੀ ਜੀ ਕੁਛ ਨਹੀਂ ਮੋਟਾ ਕੱਪੜਾ ਮੰਗਿਆ ਗੁੱਡੀ ਨੇ ਵੀ ਆਪਦੀ ਸੱਸ ਨੂੰ ਕਿਹਾ ਵੀ ਕੱਪੜਾ ਲਿਆ ਕੇ ਦਿਓ ਮੋਟਾ ਮੈਨੂੰ ਸਰਦੀ ਆ ਗਈ ਹੈ ਕਹਿੰਦੇ ਆਪਦੇ ਮਾਤਾ ਪਿਤਾ ਨੂੰ ਕਹਿ ਅਸੀਂ ਤੈਨੂੰ ਕਾਹਦੇ ਕੱਪੜੇ ਲੈ ਕੇ ਦਈਏ ਰੱਖੜੀ ਦੇ ਵਿੱਚ ਮੁੰਡਾ ਆਇਆ ਗੁੱਡੀ ਆਈ ਹੈ ਅੱਜ ਤੋਂ 7-6 ਦਿਨ ਪਹਿਲਾਂ ਆਏ ਨੇ ਮੈਂ ਕਿਹਾ ਵੀ ਇਹ ਆਪਦਾ ਮੇਚਾ ਲਿਆਓ ਤੁਹਾਨੂੰ ਕੱਪੜੇ ਲੈ ਕੇ ਦੇ ਦਿੰਦਾ ਮੁੰਡੇ ਨੂੰ ਕਿਹਾ ਉਹ ਉਹਦੀ ਸੱਸ ਕਹਿੰਦੀ ਮੁੰਡੇ ਨੂੰ ਕੱਪੜੇ ਲੈ ਕੇ ਦਿੱਤੇ ਨਹੀਂ ਤਾਂ ਅਸੀਂ ਤੈਨੂੰ ਕਾਹਦੇ ਲੈ ਕੇ ਦਈਏ ਇਸ ਗੱਲ ਤੋਂ ਜੀ ਇਹਨਾਂ ਦਾ ਝਗੜਾ ਹੋਇਆ ਗੁੱਡੀਆਂ ਨੇ ਕਿਹਾ ਹੋਣਾ ਵੀ ਮੈਂ ਆਪਦੀ ਮੰਮੀ ਡੈਡੀ ਨੂੰ ਦੱਸਣੀ ਆ ਉੱਥੋਂ ਮਾਰਕੀਟ ਸ਼ੁਰੂ ਕਰਤੀ ਜੀ ਉਹ ਕਾਰੋਬਾਰ ਕਰਦੇ ਨੇ ਦਾਰੂ ਕੱਢਦੇ ਨੇ ਦਿਨੇ ਵੀ ਰਾਤ ਨੂੰ ਵੀ ਰਾਤੀ ਦੇਣ ਜਾਂਦੇ ਨੇ ਦਿਨੇ ਕੱਢ ਲਈ ਤੇ ਇਹਨਾਂ ਦਾ ਬਹੁਤ ਨਜਾਇਜ਼ ਕੰਮ ਹੈਗਾ ਜੀ ਧਮਕੀਆਂ ਦਿੰਦੇ ਨੇ ਘਰੇ ਦੱਸੇਗੀ ਤੈਨੂੰ ਜਾਨੋਂ ਮਾਰ ਦਿਆਂਗੇ ਸਵੇਰੇ ਇਹਨਾਂ ਨੇ ਫਿਰ ਕੁੱਟਿਆ ਜੀ ਇਹਨੇ ਕਿਹਾ ਵੀ ਮੈਨੂੰ ਘਰੇ ਛੱਡ ਦਿਓ ਵੀ ਮੈਂ ਨਹੀਂ ਰਹਿਣਾ ਚਾਹੁੰਦੀ ਉਸ ਤੋਂ ਬਾਅਦ ਇਹਨਾਂ ਨੇ ਛਿੱਕਾਬਾਈ ਕੀਤੀ ਤਾਂ ਹੀ ਇਹਦੇ ਆ ਜੋੜ ਦਰਦ ਬਾਈਂਦੇ ਹੁੰਦੇ ਪਏ ਨੇ ਘਰੋਂ ਬਾਹਰ ਨਿਕਲੀ ਤੇ ਦੂਜੇ ਨਾਂ ਦੇ ਰਿਸ਼ਤੇਦਾਰਾਂ ਦੇ ਘਰੇ ਗਈ ਉੱਥੋਂ ਤਰੋ ਕੇ ਘਰੇ ਲਿਆਂਦਾ ਵਿਆਹ ਨੂੰ ਵੀ 11 ਮਹੀਨੇ ਹੋਏ ਨੇ ਜੀ ਇਹਨਾਂ ਨੂੰ ਕਿਹਾ ਹੁਣ 3-4 ਮਹੀਨੇ ਤੋਂ ਪਹਿਲਾਂ ਕੁਛ ਨਹੀਂ ਕਿਹਾ ਅੱਜ ਤੋਂ ਬਾਅਦ 5-6 ਮਹੀਨੇ ਦੇ ਵਿੱਚ ਇਹਨਾਂ ਨੇ ਬਹੁਤ ਸਾਜਿਸ਼ ਕਰ ਰਹੇ ਨੇ ਵਾਰ ਵਾਰ ਸਮਝਾਈ ਜਾਂਦੇ ਵੀ ਐਵੇਂ ਨਾ ਕਰੋ ਪਰ ਉਹ ਨਹੀਂ ਸਮਝੇ ਜੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਇਹਨਾਂ ਦੇ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਵੇ ਤੇ ਸਾਡੇ ਨੇ ਮਤਲਬ ਕੋਈ ਵੀ ਕਿਸੇ ਤਰ੍ਹਾਂ ਦਾ ਇਹ ਜਿਹੜਾ ਵੀ ਕੁਛ ਕੱਲ ਨੂੰ ਕਦਮ ਉਠਾਉਣ ਗੁੜੀਆਂ ਦੇ ਹੱਥ ਨਹੀਂ ਚੱਕਣਾ ਚਾਹੀਦਾ ਸਾਨੂੰ ਇਹ ਇਨਸਾਫ ਚਾਹੀਦਾ ਜੀ ਹਾਂ ਇੱਕ MLR ਹੈ ਉਹਨੂੰ ਉਹਦੀ ਉਹਨੂੰ ਮਾਰਿਆ ਕਿਸੇ ਨੂੰ ਉਹਨਾਂ ਨੇ MLR ਕਟਵਾਈ ਹੈ ਐਂਡ ਉਹਦੇ ਸ਼ੋਲਡਰਸ ਤੇ ਬੈਕ ਤੇ ਉਹ ਪੇਨ ਦੀ ਕੰਪਲੇਂਟ ਕਰ ਰਹੀ ਹੈ ਉਹੀ ਉਹਨੂੰ ਟ੍ਰੀਟਮੈਂਟ ਦਿੱਤਾ ਉਹਦੇ ਇੰਜਰੀਜ਼ ਨੋਟ ਕੀਤੀਆਂ ਬਾਕੀ ਅੱਗੋਂ ਜੋ ਵੀ ਐਕਸਰੇ ਫਾਈਂਡਿੰਗਸ ਆਣਗੀਆਂ ਉਹਦੇ ਤੋਂ ਬਾਅਦ ਹੀ ਪਤਾ ਲੱਗੇਗਾ ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ ਰੋਕੂ ਅਤੇ ਐਮਾਜ਼ਾਨ ਫਾਇਰ ਟੀਵੀ ਤੇ ਜਾਂ ਐਪਲ ਟੀਵੀ ਤੇ ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ